ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਵਨ ਸ਼ਾਟ 47 ਵਿੱਚ। ਅੱਜ ਦੀ ਇਸ ਵਾਲੀ ਵੀਡੀਓ ਵਿੱਚ ਮੈਂ ਰਵਿਦਾਸ ਜੀ ਦੀ ਇਹ ਵਾਲੀ ਡਰਾਇੰਗ ਨੂੰ ਬਣਾਵਾਂਗਾ। ਇਸ ਨੂੰ ਬਣਾਉਣ ਲਈ ਮੈਂ ਗ੍ਰਿਡ ਮੈਥਡ ਦਾ ਯੂਜ਼ ਕੀਤਾ ਹੈ ਤੇ ਰਿਫਰੈਂਸ ਫੋਟੋ ਤੇ ਗ੍ਰਿਡ ਬਣਾਉਣ ਲਈ ਮੈਂ ਗ੍ਰਿਡ ਫॉर ਡਰਾਇੰਗ ਐਪ, ਜੋ ਤੁਹਾਨੂੰ ਪਲੇ ਸਟੋਰ ਤੇ ਮਿਲ ਜੇਗਾ, ਇਸ ਐਪ ਦਾ ਯੂਜ਼ ਕੀਤਾ ਹੈ ਮੈਂ ਗ੍ਰਿਡ ਬਣਾਉਣ ਲਈ। ਅਗਰ ਤੁਹਾਨੂੰ ਇਹ ਰਿਫਰੈਂਸ ਪਿਕਚਰ ਚਾਹੀਦੀ ਹੈ ਤਾਂ ਮੈਂ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ।